صلوات
ایسی بیوی جو اللہ رضوانہ حسین عطا فرمائے. سنت پیغمبر، سیرت پیغمبر، فرمان پیغمبر، اکثر کلمہ کو اپنی گفتگو بیان کرے دے سنت پیغمبر، سیرت پیغمبر، فرمان پیغمبر. حسین نال محبت کرنا سنت پیغمبر بھی ہے، سیرت پیغمبر بھی ہے، فرمان پیغمبر بھی ہے. فقط حسین نال نبی محبت آخا نہیں، بلکہ نانے حسین نال محبت کر کے وکھائیے. برادران کرام، جس ویلے اصحاب کی محفل حسین کا تعارف بطول دے بابے نے کرایا، پہلے ایک گل ذہنی ہونی چاہیے، ہر بندہ دوسرے کا تعارف اتنا کرا سکے جتنی اس کی معرفت اور پہچان رکھتا ہوگی. مثلا میں کسی دوست کا تعارف کراوا، اس کا نام، ولدیت، قوم، قبیلہ، ایجوکیشن، پروفیشن، اتنا ہی انسان دسا سکتے جتنا جانتا ہوئے. آپ دسو تعارف کرانا ہوئے نبیان دا سلطان، سامنے چہرہ ہے حسین دا، نبی نے حسین دی حقیقت دا تعارف ان لفظ نال کرایا. او دنیا والو، ان الحسین مصباح الہدا، قیامت تک ہدایت دے چمکتے ہوئے چراغ نو حسین دے گا. منافقت علی رگ پھڑکی، یا رسول اللہ
ਤੁਸੀਂ ਆਪਣੀ ਮੌਜੂਦਗੀ ਚ ਹੁਸੈਨ ਦਾ ਇਤਨਾ ਬੁਲੰਦ ਤਾਰੁਫ ਕਰੇ ਜਿੱਦਾਂ ਤੁਸਾਂ ਜੀਆਂ ਹਿਦਾਇਤ ਦਾ ਚਰਾਗ ਹੋਵੇ ਉੱਤੇ ਹੁਸੈਨ ਦਾ ਇਤਨਾ ਤਾਰੁਫ। ਨਬੀਆਂ ਦੇ ਸੁਲਤਾਨ ਨੇ ਫਰਮਾਇਆ ਉਬੈ ਬਿਨ ਕਾਬ ਤੈਂ ਜ਼ਮੀਨ ਤੇ ਹੁਸੈਨ ਦੇ ਫਜ਼ਾਇਲ ਸੁਣਨ, ਕਾਸ਼ ਤੈਂ ਅਰਸ਼ ਤੇ ਹੁਸੈਨ ਦੀ ਇੱਜ਼ਤ ਦੇ, ਤੈਂ ਜ਼ਮੀਨ ਤੇ ਮੇਰਾ ਹੁਸੈਨ ਵਿਚੇ, ਕਾਸ਼ ਤੈਂ ਅਰਸ਼ ਤੇ ਮੇਰੇ ਹੁਸੈਨ ਦੀ ਇੱਜ਼ਤ ਡਿੱਠੀ ਹੋ ਰਿਹਾ। ਫਿਰ ਮੈਨੇ ਜਿਹੜਾ ਮੈਂ ਮੇਰਾਜ ਦੇ ਸਫ਼ਰ ਤੇ ਗਿਆ ਅਰਸ਼ ਇਲਾਹੀ ਦਾ ਨਜ਼ਾਰਾ ਵਧਾ ਕਰੇਂਦਾ ਹਾਂ ਅਰਸ਼ ਦੇ ਸੱਜੇ ਕੋਨੇ ਤੇ। ਬਲਕਿ ਮੈਂ ਰੋਕ ਕੇ ਹੀ ਗੱਲ ਕਰਨਾ ਚਾਹੁੰਦਾ, ਜਿਹੜਾ ਬਾਰ ਬਾਰ ਉਬੈ ਬਿਨ ਕਾਬ ਹੈ ਆਪਣੀ ਮੌਜੂਦਗੀ ਚ ਹੁਸੈਨ ਦਾ ਇਤਨਾ ਬੁਲੰਦ ਤਾਰੁਫ। ਨਬੀਆਂ ਦੇ ਸੁਲਤਾਨ ਨੇ ਫਰਮਾਇਆ ਤੂੰ ਕਿਆ ਸਮਝਦਾ ਹੈ ਮੈਂ ਮਰਜ਼ੀ ਨਾਲ ਬੁਲੈਂਦਾ ਬੈਠਾ, ਮੈਂ ਕਾਇਨਾਤ ਕੁਰਬਾਨ ਕਰਨਾ, ਮੈਂ ਆਪਣੀ ਮਰਜ਼ੀ ਨਾਲ ਹੁਸੈਨ ਦਾ ਤਾਰੁਫ ਬੈਠਾ ਕਰਾਂਗਾ, ਮੈਂ ਅਰਸ਼ ਇਲਾਹੀ ਦਾ ਨਜ਼ਾਰਾ ਕੀਤਾ ਸਫਰੇ ਮੇਰਾਜ, ਅਰਸ਼ ਇਲਾਹੀ ਦਾ ਨਜ਼ਾਰਾ ਕੀਤਾ ਅਰਸ਼ ਦੇ ਸੱਜੇ ਪਾਸੇ ਦਾਈਂ ਪਾਸੇ ਜਬਰੀਲ ਜਿਹੜਾ ਮੇਰੇ ਕੋਲ ਭਿਣ ਗਏ, ਅਰਸ਼ ਦੇ ਦਾਈਂ ਕੋਨੇ ਤੇ ਲਿਖਾ ਖੜਾ ਹਾਂ ਦੁਨੀਆ ਵਾਲੋ ਹਿਦਾਇਤ ਦਾ ਚਰਾਗ ਹੁਸੈਨ ਹੈ, ਦੁਨੀਆ ਵਾਲੋ ਕਿਸ਼ਤੀ ਨਜਾਤ ਹੁਸੈਨ ਹੈ। ਹਰ ਕਿਸ਼ਤੀ ਕਿਨਾਰੇ ਨਹੀਂ ਲੱਗਦੀ ਰਹਿੰਦੀ, ਹਰ ਕਿਸ਼ਤੀ ਦੇ ਮੁਕੱਦਰੇ ਨਜਾਤ ਨਹੀਂ ਹੁੰਦੀ। ਰੋਜ਼ਾਨਾ ਅਖਬਾਰ ਪੜ੍ਹਦੇ ਹੋ ਸੋ ਬੜੇ ਬੜੇ ਬਹਿਰੀ ਜਹਾਜ਼ ਗਰਕ ਹੋ ਬਹਿੰਦੇ, ਤੂਫਾਨਾਂ ਨਾਲ ਟਕਰਾ ਬਹਿੰਦੇ, ਆਪਣੇ ਡੈਸਟੀਨੇਸ਼ਨ ਤੱਕ ਨਹੀਂ ਪਹੁੰਚ ਸਕਦੇ, ਮੰਜ਼ਿਲ ਮਕਸੂਦ ਤੱਕ ਨਹੀਂ ਪਹੁੰਚ ਸਕਦੇ। ਹਰ ਕਿਸ਼ਤੀ ਦੇ ਮੁਕੱਦਰ ਚ ਨਜਾਤ ਨਹੀਂ, ਲੇਕਿਨ ਨਬੀ ਨਾਲ ਕੈਦ ਲਈਏ ਸਿਫਤ ਲਈਏ ਬਸ ਸਫੀਨਤੁ ਨਜਾਤ, ਹਰ ਕਿਸੇ ਦੀ ਕਿਸ਼ਤੀ ਉੱਡ ਸਕਦੀ ਏ ਜਿਹੜਾ ਹੁਸੈਨੀਅਤ ਦੀ ਕਿਸ਼ਤੀ ਤੇ ਸਵਾਰ ਹੋਏ। ਨਜਾਤ ਦੀ ਜ਼ਮਾਨਤ ਮੈਂ ਮੁਹੰਮਦ ਆਪ ਪਿਆ, ਸਚ ਦੇ ਚ ਰੱਖਾ ਕਰ, ਕਰੀਮ ਦਾ ਸ਼ੁਕਰੀਆ ਅਦਾ ਕੀਤਾ ਕਰ।
اللہ نے تینو حسین جیسا رہبر عطا فرمائے اذا اراد اللہ بے عبد خیرا جد اللہ دی ذات کہیں بندے نو ساریا نعمتاں اکٹھے عطا کرن دا ارادہ کرے دیے مثلا کچھ نعمتاں بچپن چ ملدی ہیں کچھ جوانی چ آ ملدی ہیں کچھ نعمتاں ڈھتی عمر چ ملدی ہیں مثلا پروموشن نام سکیل چ برتھی مدت بعد یارویں مدت بعد چودھویں مدت بعد سولہویں اولاد دس سال بعد ملی پندرہ سال بعد تو آما منتا کوشش کیتی علاج ہر نعمت واسطے جوانی چ اور بدئی ضعیف چ وقت لگ گئے بچپن پختے چی جوانی وچ اور بد آ گئی ہے ہر نعمت زوال بھی ہے آندیاں دیر بھی لگدی ہے ساریاں نعمتاں کہیں بندے کو ہکے وقت اکٹھیاں نہیں ملدیاں رہندیاں نبی پر فرمیدن اذا اراد اللہ بعبد خیرا جد اللہ دی ذات ارادہ کرے دیے میں ساریاں نعمتاں اپنے کہیں بندے کو ہکے وقت اکٹھیاں عطا کر چھوڑا بس اللہ کے کرے دے اور میں ویکھساں کتنے ندر بیٹھے کرے دن اور کتنے بیدار بیٹھے نبی علیہ سلطان نے فرمایا جدا اللہ ساریا نعمتاں ہکے وقت وچ دے مرد دا ارادہ کرے دے کیا کرے دے جا اللہ فی قلبی حب الحسین اللہ دے سینے تے حسین رکھ چھوڑا تقسیم کہ سادات علیحدہ ہومن غیر سید علیحدہ ہومن
دوسری تقسیم جوان علیحدہ ہومن، ضعیف علیحدہ ہومن، تیسری تقسیم گورنمنٹ افیسر علیحدہ ہومن، نان گورنمنٹ افیسر علیحدہ ہومن، میں مختلف کسان علیحدہ ہومن، زمیندار علیحدہ ہومن، یہ تقسیم ہے. لیکن محشر دے میدان کوئی زیادہ اللہ نے کیٹیگریاں نہیں بناویاں، آدم کل ان کے خاتم تک جب سارے نبیوں کی امت کھڑی حسین ہک حق لاسی آئنا زبان و قبر الحسین سارے ایک پاسے تھی ونجن حسین دے زبان علیحدہ پوری محشر مڑ مڑ کے حسین دے زبان تو پہلے دی ہوسی آواز قدرت آسی تو سنکل ہا جنت نہیں بننا ہے تو سکل دا جنت نہیں منجنا جیڑا جیڑا سجن مشکل وچ نظر آندا نے میں تو کو حق شفاعت عطا کر چھوڑے خضو بے یدے انہاں دے ہاتھ وچ پکڑو وان تن کو بے ہی گل جنہ جنت دے اٹھ دروازے کھڑے نے جنوں دل کی گزر من روکن والا کوئی نہیں ممبر منصور عزت اضافہ گھر منصور عزت اضافہ خطیب عزادار منصور عزت اضافہ عزادار عزت اضافہ بڑھ گئے مظلوم تزبار عزت اضافہ چلو دوسرا سب انسان ہیں محب ہیں حسین المنصور تھائی ہیں اللہ عزت اضافہ کی تے قرآن شکر فرمایا ملکت کرمنا بنی آدم میں بنی آدم کو عزت عطا کی دیئے انسان دے عزت اضافہ سوار عزادار خطیب ماتمدار لیکن حسین عزت دا وہ عظیم سر چشمے انسان دور جیڑی مٹی منسوب تھئیے مٹی نہیں اللہ خاک شفا بنا اور میں ایک قدم نوجوانو مزید کھمجنا چاہتا چلو مٹی دیتا اکبر دے بابے دی قبر ہے شہدائے کربلا دے اجساد مبارکن بدل مبارکن مٹی خاک شفا بن گئی میں دیکھ سا کتنے مومنین اس جملے کو فوراً ترک کریں دیں انسان تا دور عزادار دور مٹی تا دور جہرا حیوان حسین المنصور ہویا وہ حیوان تربیت پا گئے لفظ کو سمجھے لفظ کو سمجھے جہرا حیوان حسین المنصور تھے جہرا حسین حیوان دنال جیڑا حیوان حسین دے نال رہ پے حیوان تربیت پا گئے این تربیت پاتی اس جیویں حسین دے مجاہد لڑتے رہے حسین دا رہبار ایویں لڑدا رہے میں حیران اس آزادار تے حیوان حسین دا تھیوے حیوان تربیت پا دے جے کو حسین ملے تے نمازی نہ بن سکے تو جان نہیں چھڑوا سکا حسین جیاں معصوم امام مل لے تے شراب جیاں لعنت تو جان نہیں چھڑا سکا یاد رکھیں حسین عزت کا محبت جیڑی اللہ نے حسین دی مٹی نو عزت عطا فرمائیے مومنین میں حرم امام رضا تو ایک میں عالم دین اس واقعے کو پڑھتے پئے ہن کہ ایک شخص کا انتقال ہوئے دنیا تو ٹرے اللہ جانے کتنے گناہ ہن کتنی خطاماں ہن زمین جدا دفن کیتا نے قبر میت کو قبول نہیں کرے دی فوراً بہر اگے چھڑے دی گئی بہت بڑا مسئلہ رشتہ دار اولاد سارے ویکھن والے دوست احباب کہ میت کو زمین قبول نہیں کرے دی خدا جانے کتنی قبراں بنائیاں
کتنے باری کوشش کی تھی اس کو قبر سما مر دی مگر زمین قبول نہیں کرے دی جڑا تھک پے تے حیران ہوے انہاں کو ہک دا نہ بولے اتنے جو پریشان ہی وے مدینے کیوں نہیں وے جڑا دے جعفر صادق حسین دا بچڑا جو بیٹھا ہے وانی کے اپنی مشکل جعفر صادق کو دسے دے ہیں ہیں ترشی میں امام دی خدمت مولا صدت جنازہ قبر تو بہرے قبر قبول نہیں کرے دی اللہ جانے کیڑیاں خطا ماں مولا تو ساری نصرت فرماؤ ساری مدد فرماؤ مومنین کرام تیرے چھیوے امام نے اپنی قبا دے وچ ہاتھ پاتا چھوٹی جیڑی ڈبیا چھوٹی جیڑی ڈبی تیرے چھیوے امام نے بہر کٹی ڈھکن کھولا ہکو بھی خاک دی بھری فرمیدن اے خاک ون کے اس میت دے چہرے تے لو ہن زمین استقبال کرے سی پتہ نہیں کتنے سارے ذہن پہنچن مولا مولا اے خاک دی چونڈی اے خاک سٹن نال جیڑی زمین اگل سکے دی قبول کرے سی فرمیدن کو کیا پتہ اے کیڑی خاک اے اے خاک میرے جد مظلوم دی قبر والی جیڑے گناہگار ہوئے جیڑے تے خاک شفا ہوئے زمین استقبال کرے مٹی اتنی عزت پا گئی ہے تو ساسا تبت بھی انسان ہے تو ساسا تبت بھی حسین دے نام لے با ہے فارسان قلوب اچ اللہ نے حسین دے محبت رکھ چھوڑیے یہ محبت کو زید کرے نوجوانا گناہ مدی لذت جا حسین جی عظیم نعمت اپنے ہاتھوں گواہ نہ چھوڑے ہر چوک تے پتہ لگے جڑا گزرتا پے ایدا مزاج حسین نال ملتا ہے تو دفتر وچ بیٹھے پتہ لگے ایں دل و دماغ تے اکبر دے بابے دی حکومت ہے روندیاں ٹریاں زہرا دیاں دیاں مدینے مگر دکھا اتنا رویا جو مدینے دیا دیوار ہر دیا اپنے بستر تے گھنی مار کے بیٹھا رو دے زوجہ پوچھے ادھ رات لے کے بڑھائی کیوں بیٹھا رو دے ادھ میڈیکل نہ پوچھو تم دسا اے کہیں دیا دھیاں پیاں رو دیا زخمی ماں دے زخمہ کو روئن اجلو
ਹੌਸਲੇ ਦੇ ਨਾਲ ਗਿਰਿਆ ਫਰਮੈਂਦੇ ਹਾਂ ਸੋ ਤਾਂ ਕਿ ਮੈਂ ਆਖਰੀ ਲਫ਼ਜ਼ਾਂ ਤੱਕ ਪਹੁੰਚ ਵੰਜਾ ਸਾਰਾ ਦੀ ਮਾਂ ਦੇ ਜ਼ਖਮਾਂ ਨੂੰ ਰੋਵੇ ਨਾ ਨੌਜਵਾਨੋ ਹਲੇ ਬਤੂਲ ਦੇ ਜ਼ਖਮ ਨਾਲ ਬੋਲਿਆ ਕੂਫੇ ਦੇ ਵਿੱਚ ਯਤੀਮੀ ਦਾ ਦਾ ਬਾਬਾ ਅਲੀ ਜਿਹਾ ਮਾਰਾ ਗਿਆ ਤੇ ਸਾਰੇ ਇਵੇਂ ਖੁੱਲਾ ਜਿਵੇਂ ਕਾਰੀ ਦੇ ਕੁਰਾਨ ਬਾਬੇ ਦੇ ਜ਼ਖਮਾਂ ਕੋ ਰੋਦੀਆਂ ਵਧੀਆਂ ਹਨ ਯਾ ਹਸਨ ਦੇ ਜਨਾਜ਼ੇ ਚ ਤੀਰਾਂ ਦੀ ਬਾਰਿਸ਼ ਹਾਲੇ ਭਿਰਾਓ ਦਾ ਸੁਰਖ ਕਫਨ ਨਾਲ ਭੁੱਲੀਆਂ ਯਾ ਹੁਸੈਨ ਏ ਜ਼ੈਨਬ ਮੈਂ ਦਰਬਾਰ ਵੰਜਣਾ ਹੈ ਅਜ਼ਾਦਾਰਾ ਕੋਈ ਏਡੀ ਡਰੀ ਵਤੀ ਹੈ ਲਫ਼ਜ਼ੇ ਦਰਬਾਰ ਦੀ ਜ਼ੈਨਾ ਨਹੀਂ ਨਹੀਂ ਮੈਂ ਸਾਰਾ ਤੱਕ ਨਹੀਂ ਪਹੁੰਚਾ ਸਕਾ ਕੋਈ ਏਡੀ ਡਰੀ ਵਧੀ ਹਾਈ ਲਫ਼ਜ਼ੇ ਦਰਬਾਰ ਦੀ ਜ਼ੈਨਾ ਵੀ ਮੈਂ ਤੜੇ ਕੇ ਆਦੀ ਹੈ ਉਹਨਾਂ ਦਾ ਦਰਬਾਰ ਜਿੱਤਾ ਅਮੜੀ ਖੜੀ ਰਹੀ ਆ ਪਾਣੀ ਆਦ ਸ਼ਹਿਰ ਮਦੀਨੇ ਦੇ ਹੱਕਲ ਹੀਕੇ ਮਾਰਨ ਵਾਲੀ ਜ਼ੈਨਬ ਆਵਣ ਵਾਲੇ ਤਰੀ ਮੈਂ ਨਹੀਂ ਪਹੁੰਚਾ ਸਕਾ ਮਦੀਨੇ ਦਾ ਸ਼ਹਿਰ ਸੱਡਣ ਵਾਲੀ ਆਦੀ ਹੈ ਹੱਕਲ ਹੀਕੇ ਤੇ ਆਏ ਤਰੀ ਹਨ ਇਹ ਜ਼ੈਨਬ ਹੀ ਨਾਮੇ ਦੇ ਢਲਦੇ ਦੀ ਗੇੜਾਈ ਹੁਸੈਨ ਮਰੀ ਦਾ ਮੈਂ ਹੀਕ ਨਹੀਂ ਕਈ ਕਈ ਵਾਰੀ ਹੱਕਲਾ ਮਾਰ ਕੇ ਆਦੀ ਹੈ ਕਿਨ ਟੁੱਟ ਜਾਏ ਵੇ ਜਿਵੇਂ ਚੌਦਵੀਂ ਦਾ ਚੰਦ ਸਿਤਾਰਾਂ ਦੇ ਜੁਰਬਾਂ ਵਿੱਚ ਸੋਹਣਾ ਲੱਗਦਾ ਹੈ ਪਰ ਰੋਬੇ ਇਮਾਮਤ ਕੁਰਸੀਆਂ ਛੁੱਟੀਆਂ ਮੁਮਕਿਨ ਨਹੀਂ ਸਾਰੀ ਤਮਹੀਦ ਮੈਂ ਨੌਜਵਾਨਾਂ ਤੱਕ ਮੋਮਿਨੀਨ ਤੱਕ ਪਹੁੰਚਾਵਾਂ ਫਰਮਾਇਆ ਅਕਬਰ ਅਬਾਸ ਦਰਬਾਰ ਦੇ ਬਾਹਰ ਰੁਕ ਵੰਜੋ ਕੋਈ ਮੁਸ਼ਕਿਲ ਹੋਈ ਮੈਂ ਤਕਬੀਰ ਦੀ ਸਦਾ ਬੁਲੰਦ ਕਰੇ ਸਾਂ ਅਗਰ ਹਾਲਾਤ ਨਾਰਮਲ ਹੋਏ ਬਸ ਮੇਰੀ ਹੱਕਲ ਦੀ ਇੰਤਜ਼ਾਰ ਨਹੀਂ ਕਰਨੀ ਗਏ ਮਰਹੂਮ ਦੀ ਖਬਰ ਆਉਣ ਵਾਲੇ ਦਾ ਮੁਤਾਲਬਾ ਪੇਸ਼ ਕੀਤਾ ਨੇ ਤਵੀਲ ਖੁਤਬੇ ਦੇ ਬਾਅਦ ਜੁਮਲਾ ਇਹੋ ਹੈ ਫਰਮੈਨ ਮਿਸਲੀ ਲਾ ਯਬਾਯਉ ਮਿਸਲਾ ਕਦਾ ਸ਼ਰੀਫ ਕਮੀਨਾ ਦੀ ਬਈਅਤ ਨਹੀਂ ਕਰੇ ਦੇ ਰਹਦੇ ਮੈਂ ਵਤਨ ਛੋੜ ਸਕਦਾ ਮੈਂ ਸਰ ਤਨ ਨਾਲੋਂ ਕਢਾ ਸਕਦਾ ਸ਼ਰੀਫ ਕਮੀਨਾ ਦੀ ਬਈਅਤ ਨਹੀਂ ਕਰ ਸਕਦੇ ਨਾ ਦਾ ਦੇ ਇਸ਼ਾਰਾ ਕੀਤਾ ਸਰ ਤਨ ਨਾਲੋਂ ਜੁਦਾ ਕਰ ਮੋਮਿਨੀਨ ਇਸ਼ਾਰਾ ਜ਼ਮਾਨੇ ਦਾ ਇਮਾਮ ਹਰ ਪਾਸੇ ਬਰਾਬਰ ਲਿਖਦੇ ਇਹ ਇਸ਼ਾਰਾ ਕੀਤਾ ਤਕਬੀਰ ਦੀ ਸਦਾ ਹੁਸੈਨ ਬੁਲੰਦ ਕੀਤੀ ਮੈਂ ਬੜਾ ਸੁਚੇਤਾ ਹੀ ਹਾਂ ਅੱਲਾ ਜਾਣੇ ਕਿਹੜੇ ਪਾਸੋਂ ਅਬਾਸ ਆਂਦੇ ਆ ਜ਼ੁਲਫਾਂ ਹਵਾ ਚ ਲਹਿਰਾਂਦੀਆਂ ਵਧੀਆਂ ਤਲਵਾਰ ਚਮਕਦੀਆਂ ਨਾ
ਜਾਣਾ ਮੈਂ ਤੇਰੀ ਧੀ ਦਾ ਪੁੱਤਰ ਹੁਸੈਨਾ ਬੱਲਜ਼ੀ ਖਲਕਤਨੀ ਫੀ ਉਮਤਿਕ ਮੈਂ ਉਹ ਹੁਸੈਨਾ ਜੇਕੋ ਉਮਤ ਚ ਮਹਿਮਾਨ ਛੋੜ ਗਿਆ ਹਾਰੇ ਇਨਹੁਮ ਕਦ ਖਜ਼ਲੂਨੀ ਵਜ਼ਯਹੂਨੀ ਨਾਨਾ ਇਨਾ ਮੇਰੀ ਕਦਰ ਨਹੀਂ ਕੀਤੀ ਮੈਂ ਤਨਹਾ ਥੀ ਗਿਆ ਮੈਂ ਰੋਂਦਾ ਰਹਾ ਫਸ਼ਹਦ ਅਲੈਹਿਮ ਯਾ ਨਬੀ ਅੱਲਾ ਨਾਨਾ ਆਪ ਗਵਾਹ ਰਾਵੇ ਤੇਰੀ ਉਮਤ ਨੇ ਮੇਰੇ ਕੋ ਤਨਹਾ ਕੀਤਾ ਜ਼ਮਾਨੀ ਇੰਦਾ ਕਾ ਸਰ ਚਵੇ ਨੌਜਵਾਨੋ ਸਰ ਚਵੇ ਮੇਰੇ ਸਾਹਮਣੇ ਸਰ ਤਲੇ ਨਾ ਕਰ ਅਤੇ ਜ਼ਮਾਨੀ ਇੰਦਾ ਕਾ ਫੀ ਹਾਜ਼ਰ ਜ਼ਰੀ ਨਾਨਾ ਮੇਰੇ ਕੋ ਆਪਣੇ ਨਾਲ ਕਬਰ ਦੀ ਜਾ ਦੇ ਦੇ ਨੁਕਸਾਨ ਹੋਏ ਜੋ ਮੁਹਰਮ ਦਾ ਚੰਨ ਚੜ ਪਿਆ ਰੋਂਦੇ ਰੋਂਦੇ ਗਰੀਬ ਦੀ ਨਾਨੇ ਦੀ ਕਬਰ ਨਾਲ ਅੱਖ ਲੱਗੀ ਆਲਮੇ ਖਾਬ ਵਿੱਚ ਨਬੀਆਂ ਦਾ ਸੁਲਤਾਨ ਸਭ ਵਿੱਚ ਖਾ ਕੇ ਅਮਾਮਾ ਖੁੱਲ ਕੇ ਗੱਲ ਚ ਆਇਆ ਹੋਏ ਹੁਸੈਨ ਦਾ ਮੂੰਹ ਚੁੰਮ ਕੇ ਫਰਮੈਨ ਅਗਰ ਬਚੜੇ ਬਾਬੇ ਦੇ ਨਾਲ ਸੰਮੈਨ ਪਿਓ ਮਾਂ ਖੁਸ਼ ਥੀ ਦੇ ਹੁਸੈਨ ਤੂੰ ਜੋ ਮੇਰੇ ਨਾਲ ਕਬਰ ਦੀ ਛਾ ਮੰਗਦੇ ਕਰਬਲਾ ਅਕਬਰ ਦੀ ਲਾਸ਼ ਕੌਣ ਉਹ ਖਰੋਜ ਇਲਲ ਇਰਾਕ ਮੇਰਾ ਸੋਨਾ ਬਚੜਾ ਮਦੀਨਾ ਛੋੜ ਕਰਬਲਾ ਦੇ ਜੰਗਲ ਵਾਂਝੇ ਨੰਗਾ ਸ਼ਾਹ ਆਈ ਜਰਾ ਕਾ ਕਤੀਲਾ ਅੱਲਾ ਦੇ ਇਹ ਮਨ ਸ਼ਾਹੇ ਤੋ ਢੇਰੀ ਦੇ ਸਾਹਮਣੇ ਕੁਸਵਾਈ ਇਨੰਗਾ ਸ਼ਾਹ ਆਈ ਜਰਾ ਹੁਨ ਸਬਾਇਆ ਅੱਲਾ ਦੀ ਮਸ਼ੀਅਤ ਦਰਿਆ ਬੇਣੀਆ ਤੇ ਕਿਸਮੀਆ ਚ ਰਸੀ ਅਜ਼ਾਦਾਰੋ ਅੱਲਾ ਜਾਣੇ ਕਿਤਨੇ ਘੰਟਾਂ ਦਾ ਕਿਆਮ ਹੈ ਮਦੀਨੇ ਚ ਹੁਸੈਨ ਦਾ ਅੱਲਾ ਜਾਣੇ ਕਿਤਨੇ ਵਾਰੀ ਸਜਣਾ ਦੀ ਕਬਰ ਤੇ ਗਈ ਹੈ ਲੇਕਿਨ ਮੈਂ ਇੱਕ ਔਖੀ ਕਬਰ ਦਾ ਜ਼ਿਕਰ ਕਰਨਾ ਚਾਹੁੰਦਾ ਨਾਨੇ ਦੇ ਬਾਅਦ ਹੁਣ ਉਹ ਕੋ ਸਮਝ ਆਸੀ ਜਿਹੜਾ ਮੁਕੰਮਲ ਮਜਲੇ ਸੇ ਚਾਹਦੇ ਨੇ ਹੁਸੈਨ ਉਹ ਕਬਰ ਵਾਲੇ ਪਾਸੇ ਤੁਰੇ ਨਾਨੇ ਦੇ ਬਾਅਦ ਉਹ ਕਬਰ ਵਾਲੇ ਪਾਸੇ ਤੁਰੇ ਜਿਸ ਕਬਰ ਦਾ ਇਲਮ ਬਗੈਰ ਹੁਸੈਨ ਦੇ ਵੀ ਕਹਿ ਕੋ ਪਾਏਗਾ ਛੋਟੇ ਬੱਚੇ ਮਾਵਾਂ ਨਾਲ ਸਮਝਣ ਇਵੇਂ ਮਾਂ ਦੀ ਕਬਰ ਕੋਹਾਂ ਨਾ ਕਿਆ ਦੇ ਅੰਮਾ ਹੁਸੈਨ ਦੇ ਜਾਲ ਵਿਦਾਇਕ ਅੰਮਾ ਹੁਸੈਨ ਆਖਰੀ ਸਲਾਮ ਆਪਣੇ ਅਮਨ ਕਲਾਨ ਰੋਏ ਨਾ ਦੇ ਅੰਮਾ ਹੁਸੈਨ ਕੇ ਜਾਲ ਵਿਦਾਇਕ ਅੰਮਾ ਹੁਸੈਨ ਆਖਰੀ ਸਲਾਮ ਫਰਮੇ ਦਰ ਅੰਮਾ ਨਾਰਾਜ਼ ਨਾ ਹੋਵੇ ਚੋਟ ਲੱਗੀ ਤੇਰੇ ਜਿਗਰ ਤੇ ਹੌਸਲਾ ਰੱਖੇ ਅਦੇ ਅੰਮਾ ਨਾਰਾਜ਼ ਨਾ ਹੋਵੇ ਤੇਰੀਆਂ ਪਰਦਾਦਾਰ ਧੀਆਂ ਨਾ ਨੌਜਵਾਨ ਤ੍ਰੈ ਜਵਾਬ ਦਿੱਤਨ ਜ਼ਹਰਾ ਉਹ ਸੱਚ ਸੁਣ ਕੇ ਰੋਵਣ ਵਾਲਾ ਬਤੂਲਾ ਦੀਏ ਅਲੈਕ ਸਲਾਮ ਯਾ ਬੁਨੈਯਲ ਅਤਸ਼ਾਨ ਮੈਡਾ ਕਸਾਬ ਤੂੰ ਜੋ ਮਦੀਨਾ ਛੋੜੀ ਵੈਦੈ ਮੈਂ ਕੋਈ ਇਥੇ ਰਹਿ ਵੜੈ
ਮੈਦਾ ਉਗਰੋ ਬੱਤਾਂ ਨੇ ਜਿੱਥਾ ਜ਼ੈਨਬ ਟੁਰ ਵੰਜਾ ਹੈ ਮੈਦਾ ਉਗਰੋ ਬੱਤਾਂ ਨੇ ਜਿੱਥਾ ਗਰੀਬ ਹੁਸੈਨ ਆਪਣੇ ਗਮਾਂ ਚ ਕਲਾਂ ਰੋਵੇ ਜਦਾਂ ਮਾਂ ਦੀ ਕਬਰ ਕੋ ਵਿਦਾ ਕਰਕੇ ਆਏ ਜ਼ੈਨਬ ਦਾ ਭਰਾ ਬਸ ਵਕਤ ਜ਼ਿਆਦਾ ਹੋ ਗਏ ਆਖਰੀ ਜੁਮਲਾ ਜਦਾਂ ਦਰਵਾਜ਼ੇ ਦੇ ਕਰੀਬ ਹੈ ਦਰਵਾਜ਼ਾ ਭਾਰੀ ਨਜ਼ਰ ਆਇਆ ਕਈ ਵਾਰੀ ਕੋਸ਼ਿਸ਼ ਕੀਤੀ ਹੈ ਦਰਵਾਜ਼ਾ ਵਜ਼ਨੀ ਨਜ਼ਰ ਆਇਆ ਪੁੱਛਦੇ ਨੇ ਕੌਣ ਹੈ ਦਰਵਾਜ਼ੇ ਤੇ ਧੀਮੇ ਚੱਲੇ ਜੇ ਜਵਾਬ ਇਹ ਵੀ ਹੈ ਕੌਣ ਹੋਵੇ ਤੇਰੀ ਦਰਦਾਂ ਮਾਰੀ ਭੈਣ ਜ਼ੈਨਬ ਜਦਾ ਹੁਸੈਨ ਅੰਦਰ ਆਲੀਆ ਦਿੱਤਾ ਗਰੀਬ ਦੀਆਂ ਅੱਖਾਂ ਸੁਰਖਾਲ ਫਿਰਾਵਾਂ ਦੀਆਂ ਰੁਣੀਆਂ ਅੱਖਾਂ ਭੈਣੇ ਤੋਂ ਛੁਪਦੀਆਂ ਨਹੀਂ ਇਵੇਂ ਗੱਲ ਚ ਮਾਂ ਪਾ ਕੇ ਆਦੀਏ ਦਰਬਾਰ ਦਖੇ ਹਾਲਾ ਅਦੇ ਜ਼ੈਨਬ ਭੈਣ ਨਾਮੇ ਦਾ ਦੀਨ ਨਹੀਂ ਬਚਦਾ ਅਦੇ ਹੁਸੈਨ ਕੋਈ ਇਲਾਜ ਹੈ ਜੋ ਬਚ ਵਜੇ ਸਿਆਦਾ ਦੇ ਜੇ ਫਿਰਾ ਨਾ ਬਚਾਵੇ ਤਾਂ ਬਚ ਵੈਸੇ ਹੌਸਲਾ ਦੇ ਅੱਖਾਂ ਵਧੀਏ ਆਦੀਏ ਨਾ ਘਬਰਾ ਸਰ ਤੋਂ ਦੇ ਚਾ ਧਰਮ ਹੈ ਇਹਨੇ ਤਾਂ ਲੋਕ ਉਹਨਾਂ ਨੂੰ ਨਹੀਂ ਰਹਦੇ ਥੋੜਾ ਆਵਾਜ਼ ਬਿਹਤਰ ਕਰ ਮੈਂ ਆਖਰੀ ਰਿਵਾਇਤ ਪੜਾ ਜਦਾ ਸੈਦ ਸਾਦੀਆਂ ਸਮਾਨ ਪਈਆਂ ਮਰਦੀਆਂ ਹਨ ਜਦਾ ਬਤੂਲ ਦੇ ਘਰ ਨੂੰ ਤਾਲੇ ਪਏ ਲੱਗਦੇ ਹਨ ਤ੍ਰੈ ਲਫ਼ਜ਼ ਪੜਾ ਨੌਜਵਾਨੋ ਮੈਨੂੰ ਬੜੀ ਅਕੀਦਤ ਹੈ ਉਹ ਘਰ ਬੰਦ ਪਿਆ ਥੀਂਦੇ ਜਿੱਥਾਂ ਹੂਰਾਂ ਚੱਕੀਆਂ ਪੀਂਦੀਆਂ ਹਨ ਉਹ ਘਰ ਕੋ ਤਾਲੇ ਲੱਗੇ ਨੇ ਜਿੱਥਾਂ ਮਲਾਇਕਾ ਝੂਲਾ ਝੁਲੇ ਦਿਆਲ ਉਹ ਘਰ ਵੀ ਰਾਨ ਪਿਆ ਹੁੰਦੇ ਜਿੱਥਾਂ ਹੁਸੈਨ ਰਹਿਤ ਨਬੀ ਦਾ ਹਰਮ ਹੈ ਜਿਹਦਾ ਨਾਮ ਉਮੇ ਸਲਮਾ ਹੈ ਇਹ ਹੁਸੈਨ ਦੇ ਪਾਲਣ ਵਾਲੀ ਮਾਂ ਸਰ ਕਮਰ ਝੁਕੀ ਹੋਈ ਸਰ ਦੀਵਾਰ ਸਫੈਦ ਅਧੀਏ ਮੈਨੂੰ ਹੁਸੈਨ ਸਰ ਦਿਓ ਮੈਨੂੰ ਹੁਸੈਨ ਸਰ ਦਿਓ ਜਿਹਦਾ ਗਰੀਬ ਕਰੀਬ ਹੈ ਅਧੀਏ ਕਰਬਲਾ ਦੇ ਜੰਗਲ ਨਵਾਂ ਕਿਉਂ ਨਾਨੀ ਅਧੀਏ ਮੈਂ ਤੇਰੇ ਨਾਨੇ ਕਲ ਸੁਣਾ ਹਾ ਜਿਹਦਾ ਗਰੀਬ ਕਰਬਲਾ ਹੋਵੇ ਸੀ ਵੱਲ ਜੀਦਾ ਨਹੀਂ ਵਗਲਾ ਸਯਦਾ ਦੇ ਨਾਨੀ ਮੈਂ ਮੰਨਣਾ ਜ਼ਰੂਰ ਹੈ ਅਧੀ ਜਿੱਤੇ ਮੰਨਣਾ ਹੈ ਵਤ ਭੇਣੀ ਕਿਉਂ ਦੇ ਜਾਏ ਹੁਸੈਨ ਦਾ ਖੂਨ ਛੁਪ ਵਜੇ ਹਾਜ ਭੇਣੀ ਨਾਲ ਨਾ ਹੋਵੇ ਨਾ ਨਾਨੀ ਤੈਨੂੰ ਕਰਬਲਾ ਦਾ ਮੰਜ਼ਰ ਵਿਖਾਵਾਂ ਫਰਮੇ ਦਿਨ ਹੁਸੈਨ ਤੋਂ ਲਿਲ ਅਮਰ ਰਿਵਾਇਤ ਦੇ ਲਫ਼ਜ਼ ਅਸ਼ਾਰਾ ਬੇਯਦ ਹੀ ਇਲਾਜ ਹਦਿਲ ਕਰਬਲਾ ਹੁਸੈਨ ਕਰਬਲਾ ਅਲੇ ਪਾਸੇ ਉਂਗਲੀ ਵਧਾਈਆਂ ਵਨ ਖਫਜ਼ਤ ਅਲ ਅਰਜ਼ ਜ਼ਮੀਨ ਛਿੱਕੀ ਖਈਏ ਫਰਮੇ ਦਿਨ ਨਾਨੀ ਦੇਖ ਜਦਾ ਉਮੇ ਸਲਮਾ ਲਿਖੇ ਹੱਚੋ ਲੁਹੀਆਂ ਫਰਮੇ ਦਿਨ ਕਿਆ ਦਿਖਾਈ ਆਦੀ ਕਿਆ ਦੱਸਾਂ ਮਾ ਹਿਕ ਜਮਾਨੇ ਜਦ ਸੀਨੇ ਪਰਚੀ ਲਗੀ ਹੋਈ ਹੈ ਨਾਨੀ ਹੈ ਜਵਾਨ ਅਕਬਰ ਹੈ ਬੁੱਢੜਾ ਹੁਸੈਨ ਹੈ ਤੂੰ ਜਾਂ ਮੰਜ਼ਰ ਉਮੇ ਸਲਮਾ ਦਿੱਠਾ ਹੈ ਮਾਤਮ ਕੀਤਾ ਹੈ ਨਾਨੀ ਕੇ ਦਿੱਠਾ ਹੈ ਨਹਿਰੇ ਫੁਰਾਤ ਦਾ ਕਿਨਾਰਾ ਚਾਰ ਹਜ਼ਾਰ ਦਾ ਪਹਰਾ ਕਈ ਜਵਾਨ ਦੇ ਬਾਜ਼ੂ ਕਲਮ ਹੋ ਗਏ ਫਰਮੇ ਦਰ ਮੇਰੀ ਫੌਜ ਦਾ ਜਰਨੈਲ ਅਬਾਸ ਤੀਜਾ ਮੰਜ਼ਰ ਦਿੱਠਾ ਹੈ ਤੇ ਉਮੇ ਸਲਮਾ ਖਸ਼ ਕਰ ਗਈ ਹੈ ਨਾਨੀ ਕੇ ਦਿੱਠਾ ਹੈ ਆਦੀ ਇੱਕੋ ਗਰੀਬ ਹੈ ਯਾ ਲਿਮੋਨਾ